بسم الله الرحمن الرحيم. إننا وليكم الله ورسوله والذين آمنوا الذين يقيمون الصلاة ويؤتون الزكاة. أعوذ بالله من الشيطان الرجيم. بسم الله الرحمن الرحيم. وبه نستعين وهو خير ناصر ومعين. اللهم صل على محمد وآل محمد وعجل فرجهم. ساڑی گفتگو امامت دے موضوع وچ ہو رہی آئی. امامت دا لغوی معنی تواڈی خدمت دے وچ عرض ہویا. اصطلاح دے وچ امامت کس نوں آکھدے ہن اے عرض ہویا. اج جڑا نقطہ تواڈی خدمت دے وچ عرض کرنا ہے او اے ہے کہ امام اور خلیفہ روایات دے وچ اور آیات دے وچ انہاں دوواں نوں ایک معنی دے وچ لیا گیا. جس طرح مثال دے طور تے سمجھان واسطے جس طرح تسی اے چیز جیڑی میرے سامنے پئی ہے جس طرح انہوں اسی اپنی زبان دے وچ کی آکھدے ہاں اردو دے وچ کتاب آکھدے ہاں پنجابی وچ وی کی آکھدے ہاں کتاب آکھدے ہاں اسی دے واسطے انگلش زبان دے وچ جیڑا لفظ استعمال ہوندا او آکھدے ہن بک. چیز ایک ہی ہے لیکن انگلش دے وچ اس نوں بک آکھدے ہن اور اردو دے وچ اس نوں کتاب آکھدے ہن. بالکل اسی طرح امام اور خلیفہ اے لفظ دو ہیں لیکن ایک حقیقت اور ایک شخص اور ایک فرد واسطے استعمال ہوندے ہن. ائمہ معصومین رحمۃ السلام دی روایات دے وچ اے دو لفظ امام معصوم دے واسطے بیان کیتے گئے. جس طرح حدیث یوم الدار تسی آکھ لو یا حدیث یوم الانذار آکھ لو او حدیث جیڑی پیغمبر اسلام صلی اللہ علیہ وآلہ وسلم نے اس موقع تے ارشاد فرمائی جدوں آپ نے اپنی بعثت دا اعلان کیتا اور بعثت دے اعلان تو بعد حکم خدا ہویا کہ اے رسول اپنی دعوت اور اپنی تبلیغ دا آغاز اپنے خاندان تو کر. وانذر عشیرتک الاقربین جڑے تیرے قریبی ترین ہیں انہاں تو دعوت اسلام دا دعوت تبلیغ دا آغاز کر. پیغمبر اسلام نے اپنے خاندان دے سارے افراد نو بلایا جمع کیتا دعوت کیتی چند دفعہ دعوت کیتی کیونکہ ظاہری گل ہے مومن بھی تا بغیر کھانے دے نہیں ہوندے. اگر کوئی گل پیغام دینا ہوئے تو حتماً کچھ دینا پوندا کوئی نیاز دینی پوندی ہے. خصوصاً وہ افراد جنہاں دا ہم و غم ہی کی ہوئے کھانا پینا ہوئے کیونکہ انہاں عرباں دا ہم و غم ہی کھانا پینا ہائی لہٰذا پیغمبر اسلام نے انہاں دی کھانے دی دعوت دا اہتمام کیتا. چند دفعہ اہتمام ہویا کھانا کھا لیندے ہیں لیکن جس ٹائم اصل گل سامنے آندی آئی جس ٹائم پیغمبر اسلام گل کرنا چاہندے ہیں اپنی تبلیغ دی اپنی دعوت دی اسلام دی اے لوگ اٹھ کے چلے جاندے ہیں. بالآخر ایک دعوت دے وچ پیغمبر اسلام کامیاب ہوئے اس چیز دے وچ کہ اے لوگ کھانے تو بعد بہ گئے. پیغمبر اسلام فرمایا اے لوگو اے میرے رشتہ دارو اے عربو اے عبد المطلب دی اولاد اے ابو طالب دی اولاد اور اے میرے باقی عزیز و اقارب گل سنو میں تہاڈے وچ اللہ دی طرفو اللہ دا نبی بن کے مبعوث ہویاں
ਔਰ ਤੁਹਾਡੇ ਵਿੱਚ ਜਿਹੜਾ ਵੀ ਇਸ ਦੀਨ ਦੀ ਤਬਲੀਗ ਦੇ ਵਿੱਚ, ਇਸ ਦੀਨ ਦੀ ਤਫਸੀਰ ਦੇ ਵਿੱਚ ਔਰ ਇਸ ਦੀਨ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਜਿਹੜਾ ਵੀ ਮੇਰੀ ਮਦਦ ਕਰੇ ਸੀ, ਉਹ ਮੇਰਾ ਭਾਈ, ਮੇਰਾ ਵਸੀ, ਮੇਰਾ ਵਜ਼ੀਰ ਔਰ ਮੇਰਾ ਜਾਨਸ਼ੀਨ ਹੋ ਸੀ। ਰਸੂਲੁੱਲਾ ਦੇ ਇਹਨਾਂ ਕਲਮਾਤ ਤੋਂ ਬਾਅਦ ਕੋਈ ਵੀ ਨਹੀਂ ਬੋਲਿਆ ਸਿਵਾਏ ਅਲੀ ਇਬਨ ਅਬੀ ਤਾਲਿਬ ਅਲੈਹਿ ਸਲਾਤੁ ਵਸਸਲਾਮ ਦੇ। ਇੱਕ ਦਫ਼ਾ ਪੈਗੰਬਰ ਨੇ ਬਿਠਾਇਆ, ਦੂਸਰੀ ਦਫ਼ਾ ਫਿਰ ਬਿਠਾਇਆ, ਤੀਸਰੀ ਦਫ਼ਾ ਜਦੋਂ ਕੋਈ ਨਹੀਂ ਬੋਲਿਆ ਫਿਰ ਇਮਾਮ ਅਲੀ ਬੋਲਣ। ਉਸ ਟਾਈਮ ਪੈਗੰਬਰ ਇਸਲਾਮ ਨੇ ਹਜ਼ਰਤ ਅਲੀ ਅਲੈਹਿ ਸਲਾਤੁ ਵਸਸਲਾਮ ਨੂੰ ਮੁਖਾਤਬ ਕਰਕੇ ਫਰਮਾਇਆ, ਹਾਜ਼ਾ ਅਖੀ, ਇਹ ਮੇਰਾ ਭਾਈ ਹੈ, ਵਹ ਵਸੀਗੀ, ਇਹ ਮੇਰਾ ਵਸੀ ਔਰ ਜਾਨਸ਼ੀਨ ਹੈ, ਵਹ ਖਲੀਫਤੀ ਫੀਕੁਮ, ਔਰ ਤੁਹਾਡੇ ਦਰਮਿਆਨ ਇਹ ਮੇਰਾ ਖਲੀਫਾ ਹੈ, ਫਸਮਾਉ ਲਹੂ, ਇਸ ਅਲੀ ਦੀ ਗੱਲ ਨੂੰ ਗੌਰ ਨਾਲ ਸੁਣੋ, ਵਹ ਅਤੀ ਉ, ਔਰ ਇਸਦੀ ਇਤਾਅਤ ਕਰੋ, ਫਰਮਾ ਬਰਦਾਰੀ ਕਰੋ। ਇਸ ਹਦੀਸ ਦੇ ਵਿੱਚ ਇਮਾਮ ਵਾਸਤੇ, ਇਮਾਮ ਮਾਸੂਮ ਦੇ ਵਾਸਤੇ ਖਲੀਫਾ ਦਾ ਲਫ਼ਜ਼ ਇਸਤੇਮਾਲ ਹੋਇਆ, ਖਲੀਫਤੀ, ਪੈਗੰਬਰ ਫਰਮਾ ਰਹੇ ਨੇ ਇਹ ਅਲੀ ਮੇਰਾ ਖਲੀਫਾ ਹੈ। ਇਸੀ ਤਰ੍ਹਾਂ ਇੱਕ ਹੋਰ ਹਦੀਸ ਦੇ ਵਿੱਚ, ਮਨ ਮਾਤਾ ਵਲਮ ਯਾਰਿਫ ਇਮਾਮਾ ਜ਼ਮਾਨ ਹੀ ਮਾਤਾ ਮੀਤਤਨ ਜਾਹਿਲੀਆ, ਜਿਹੜਾ ਵੀ ਆਪਣੇ ਜ਼ਮਾਨੇ ਦੇ ਇਮਾਮ ਦੀ ਮਾਰਿਫਤ ਤੋਂ ਬਗੈਰ ਮਰ ਜਾਵੇ, ਇਸ ਦੁਨੀਆ ਤੋਂ ਟੁਰ ਜਾਏ, ਉਹ ਇਸੀ ਤਰ੍ਹਾਂ ਕਿ ਗੋਇਆ ਉਸ ਜਹਾਲਤ ਦੀ ਜ਼ਿੰਦਗੀ ਬਸਰ ਕੀਤੀ ਔਰ ਜਹਾਲਤ ਦੀ ਮੌਤ ਮਰ ਗਿਆ। ਇੱਥੇ ਵੀ ਅੱਲਾਹ ਦੀ ਤਰਫੋਂ ਭੇਜੇ ਹੋਏ ਨੁਮਾਇੰਦੇ, ਹਾਦੀ ਔਰ ਰਹਿਬਰ ਦੀ ਤਰਫੋਂ ਇਸ ਇਮਾਮ ਮਾਸੂਮ ਵਾਸਤੇ ਲਫ਼ਜ਼ ਇਮਾਮ ਇਸਤੇਮਾਲ ਹੋਇਆ, ਵਲਮ ਯਾਰਿਫ ਇਮਾਮ ਜ਼ਮਾਨੇ, ਔਰ ਆਪਣੇ ਜ਼ਮਾਨੇ ਦੇ ਇਮਾਮ ਨੂੰ ਅਗਰ ਨਾ ਪਹਿਚਾਣੇ। ਦੋ ਰਿਵਾਇਤ ਤੁਹਾਡੀ ਖਿਦਮਤ ਵਿੱਚ ਅਰਜ਼ ਹੋਈਆਂ ਕਿ ਪਹਿਲੀ ਰਿਵਾਇਤ ਦੇ ਵਿੱਚ ਇਮਾਮ ਮਾਸੂਮ ਵਾਸਤੇ ਖਲੀਫਾ ਦਾ ਲਫ਼ਜ਼ ਇਸਤੇਮਾਲ ਹੋਇਆ ਔਰ ਦੂਸਰੀ ਰਿਵਾਇਤ ਵਿੱਚ ਇਮਾਮ ਮਾਸੂਮ ਵਾਸਤੇ ਇਮਾਮ ਦਾ ਲਫ਼ਜ਼ ਇਸਤੇਮਾਲ ਹੋਇਆ। ਬਸ ਰਿਵਾਇਤ ਦੇ ਵਿੱਚ ਇਮਾਮ ਤੋਂ ਮੁਰਾਦ ਵੀ ਇਮਾਮ ਮਾਸੂਮ ਹੈ ਔਰ ਖਲੀਫਾ ਤੋਂ ਮੁਰਾਦ ਵੀ ਖਲੀਫਾ ਰਸੂਲ ਦੇ ਬਾਰੇ ਇਮਾਮ ਮਾਸੂਮ ਮੁਰਾਦ ਹੈ। ਦੇਖੋ ਪੈਗੰਬਰ ਇਸਲਾਮ ਸੱਲੱਲਾਹੁ ਅਲੈਹਿ ਵਾਲੀ ਵਸੱਲਮ ਦੀ ਰਹਿਲਤ ਤੋਂ ਬਾਅਦ ਮੁਸਲਮਾਨ ਦੋ ਹਿੱਸਿਆਂ ਦੇ ਵਿੱਚ ਤਕਸੀਮ ਹੋ ਗਏ। ਇੱਕ ਹਿੱਸਾ ਸ਼ੀਆਨੇ ਅਲੀ ਦੇ ਨਾਂ ਨਾਲ ਪਹਿਚਾਣਿਆ ਗਿਆ, ਮਾਰੂਫ ਹੋ ਗਿਆ, ਔਰ ਦੂਸਰਾ ਹਿੱਸਾ ਅਹਿਲੇ ਸੁਨਤ ਦੇ ਇਨਵਾਨ ਨਾਲ ਪਹਿਚਾਣਿਆ ਗਿਆ। ਔਰ ਇਹ ਜਿਹੜੀ ਦੋ ਦਸਤਗੀ ਵਜੂਦ ਵਿੱਚ ਆਈਏ, ਦੋ ਗਿਰੋਹ ਵਜੂਦ ਵਿੱਚ ਆਏ ਮੁਸਲਮਾਨਾਂ ਦੇ, ਇਸ ਦੀ ਪੇਸ਼ਨਗੋਈ ਪੈਗੰਬਰ ਇਸਲਾਮ ਨੇ ਬਹੁਤ ਪਹਿਲੇ ਤੋਂ ਕਰ ਦਿੱਤੀ ਆਈ, ਕਿਉਂਕਿ ਇਸ ਗੱਲ 'ਤੇ ਤਾਂ ਸਾਰੇ ਮੁਸਲਮਾਨਾਂ ਦਾ ਇਤਫਾਕ ਹੈ ਕਿ ਮੁਸਲਮਾਨਾਂ ਦੇ ਵਾਸਤੇ ਇੱਕ ਇਮਾਮ ਦਾ, ਇੱਕ ਹਾਦੀ ਦਾ, ਇੱਕ ਰਹਿਬਰ, ਇੱਕ ਰਹਿਨੁਮਾ ਔਰ ਇੱਕ ਹਾਕਿਮ ਦਾ ਹੋਣਾ ਜ਼ਰੂਰੀ ਹੈ। ਲੇਕਿਨ ਸਵਾਲ ਇਹ ਹੈ ਕਿ ਆਇਆ ਨਬੀ ਮੁਕਰਮ ਇਸਲਾਮ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਨੇ ਆਇਆ ਆਪਣੇ ਤੋਂ ਬਾਅਦ ਆਪਣਾ ਕੋਈ ਜਾਨਸ਼ੀਨ ਮੁਕਰਰ ਕੀਤਾ ਹੈ ਜਾਂ ਨਹੀਂ ਕੀਤਾ? تبارك اسمك يا من لا شريك له ومن أناديه في سري وفي علني। اصل سوال اے ہے اور ਹਕੀਕਤ ਇਹ ਹੈ ਕਿ ਪੈਗੰਬਰ ਇਸਲਾਮ ਨੇ ਆਪਣਾ ਜਾਨਸ਼ੀਨ ਮੁਕਰਰ ਕੀਤਾ, ਜਿਸ ਤਰ੍ਹਾਂ ਕਿ ਆਉਣ ਵਾਲੀਆਂ ਗੁਫ਼ਤਗੂਆਂ ਦੇ ਵਿੱਚ ਇਸ ਮਤਲਬ ਨੂੰ ਬਿਆਨ ਕੀਤਾ ਜਾ ਸੀ। ਔਰ ਇਸ ਗੱਲ ਦੀ, ਯਾਨੀ ਮੁਸਲਮਾਨਾਂ ਦੇ ਵਿੱਚ ਤਫਰਕੀ ਦੀ ਪੇਸ਼ਨਗੋਈ ਬਹੁਤ ਪਹਿਲੇ ਤੋਂ ਪੈਗੰਬਰ ਇਸਲਾਮ ਨੇ ਕਰ ਦਿੱਤੀ ਆਈ, ਜਿਸ ਤਰ੍ਹਾਂ ਕਿ ਮਾਰੂਫ ਹਦੀਸ ਪੈਗੰਬਰ ਇਸਲਾਮ ਨੇ ਫਰਮਾਈ, ਇਫਤਰਕਤਿਲ ਯਹੂਦੋ ਅਲਾ ਇਹਦਾ ਵਸਬਈਨ ਫਿਰਕਤਨ, ਯਹੂਦ 71 ਫਿਰਕਿਆਂ ਦੇ ਵਿੱਚ ਤਕਸੀਮ ਹੋਏ, ਸਬਰੂਨ ਫਿਰਕਤਨ ਫਿਨਾਰ, ਕਿ ਇਹਨਾਂ 71 ਫਿਰਕਿਆਂ ਦੇ ਵਿੱਚੋਂ 70 ਫਿਰਕੇ ਜਹੰਨਮ ਦੇ ਵਿੱਚ ਜਾ ਸਨ, ਵਾਹਿਦਤੁਨ ਫਿਲ ਜੰਨਾ, ਫਕਤ ਇੱਕ ਫਿਰਕਾ ਜੰਨਤ ਵਿੱਚ ਜਾ ਸੀ, ਵਹੀ ਅੱਲਤੀ ਇਤਬਅਤ ਵਸੀਯਹੂ, ਇਹ ਯਹੂਦੀਆਂ ਦੇ 71 ਫਿਰਕਿਆਂ 'ਚੋਂ ਕਿਹੜਾ ਇੱਕ ਫਿਰਕਾ ਜਿਹੜਾ ਜੰਨਤ 'ਤੇ ਜਾ ਸੀ, ਜਿਹਨਾਂ ਆਪਣੇ ਵਸੀ ਦੀ
ਜਿਨ੍ਹਾਂ ਆਪਣੇ ਰਹਿਬਰ ਦੀ, ਜਿਨ੍ਹਾਂ ਆਪਣੇ ਇਲਾਹੀ ਹਾਦੀ ਔਰ ਰਹਿਨੁਮਾ ਦੀ ਪੈਰਵੀ ਕੀਤੀ। ਵ ਇਫਤਰਕਤ ਨਸਾਰਾ ਅਲਾ ਇਸਨਤੈਨ ਵ ਸਬਈਨ ਫਿਰਕਤਨ। ਈਸਾਈ 72 ਫਿਰਕੇ ਹੀ ਤਕਸੀਮ ਹੋ ਗਏ। ਫ ਇਹਦਾ ਵ ਸਬਊਨ ਫਿਰਕਤਨ ਫਿਰ ਨਾਰ। ਈਸਾਈਆਂ ਦੇ 72 ਫਿਰਕਿਆਂ 'ਚੋਂ 71 ਫਿਰਕੇ ਜਹਨਮ ਦੇ ਵਿੱਚ ਵੈਸਨ। ਵੋ ਫਿਰਕਤੁਨ ਵਾਹਿਦਤੁਨ ਫਿਲ ਜੰਨਾ। ਔਰ ਈਸਾਈਆਂ ਦੇ 72 ਫਿਰਕਿਆਂ 'ਚੋਂ ਫਕਤ ਇੱਕ ਫਿਰਕਾ ਜੰਨਤ 'ਚ ਜਾ ਸੀ। ਵਹੀ ਅੱਲਤੀ ਇਤਬਅਤ ਵਸੀਯਹੂ। ਔਰ ਇਹ ਇੱਕ ਫਿਰਕਾ ਉਹ ਹੈ ਈਸਾਈਆਂ ਦਾ ਕਿ ਜਿੰਨਾ ਅੱਲਾਹ ਦੀ ਤਰਫੋਂ ਮੁੰਤਖਬ ਕੀਤੇ ਹੋਏ ਆਪਣੇ ਵਸੀ, ਆਪਣੇ ਰਹਿਬਰ ਔਰ ਆਪਣੇ ਰਹਿਨੁਮਾ ਦੀ ਇਤਾਤ ਕੀਤੀ ਹੋ ਸੀ, ਪੈਰਵੀ ਕੀਤੀ ਹੋ ਸੀ, ਇਤਬਾਹ ਕੀਤੀ ਹੋ ਸੀ। ਵਸਤਫਰਕ ਉਮਤੀ ਅਲਾ ਸਲਾਸਿਮ ਵ ਸਬਈਨ ਫਿਰਕਤਨ। ਇੱਥੇ ਪੈਗੰਬਰ ਫਰਮਾਇਆ ਕਿ ਅਨਕਰੀਬ ਮੇਰੀ ਉਮਤ 73 ਫਿਰਕਿਆਂ ਦੇ ਵਿੱਚ ਤਕਸੀਮ ਹੋ ਗਿਆ ਸੀ। ਇਸ ਨਤਾਂ ਨੇ ਵ ਸਬਊਨ ਫਿਰਕਤਨ ਫਿਨਾਰ। ਇਹਨਾਂ ਦੇ ਵਿੱਚੋਂ 72 ਫਿਰਕੇ ਜਹਨਮ ਦੇ ਵਿੱਚ ਵੈਸਨ। ਵਾਹਿਦਤੁਨ ਫਿਲ ਜੰਨਾ। ਫਕਤ ਇੱਕ ਫਿਰਕਾ ਜੰਨਤ ਦੇ ਵਿੱਚ ਵੈਸੀ। ਵਹੀ ਅੱਲਤੀ ਇਤਬਅਤ ਵਸੀਯੀ। ਔਰ ਇਹ ਉਹ ਫਿਰਕਾ ਹੈ ਜਿਹੜਾ ਜੰਨਤ ਜਾ ਸੀ, ਜਿਹੜਾ ਮੇਰੇ ਵਸੀ, ਮੇਰੇ ਜਾਨਸ਼ੀਨ ਔਰ ਮੇਰੇ ਖਲੀਫਾ ਦੀ ਇਤਬਾਹ ਔਰ ਪੈਰਵੀ ਕਰੇ ਸੀ। ਵਜ਼ਾਰਾ ਬਾਬ ਯਦ ਹੀ ਅਲਾ ਮਨ ਕਬੀ। ਇਮਾਮ ਅਲੀ ਅਲੈਹ ਸਲਾਤੁ ਵਸਲਾਮ, ਚੂੰਕਿ ਇਹ ਰਿਵਾਇਤ ਪੈਗੰਬਰ ਤੋਂ ਨਕਲ ਕਰ ਰਹੇ ਹਨ, ਲਿਹਾਜ਼ਾ ਫਰਮਾਉਂਦੇ ਹਨ ਇਹ ਗੱਲਾਂ ਕਰਨ ਤੋਂ ਬਾਅਦ ਪੈਗੰਬਰ ਇਸਲਾਮ ਨੇ ਮੇਰੇ ਕੰਧੇ 'ਤੇ ਹੱਥ ਮਾਰਿਆ। ਸੁਮ ਕਾਲਾ, ਫਿਰ ਫਰਮਾਇਆ, ਇਸ ਨਤਾਨ ਵ ਸਬਊਨ ਫਿਰਕਤਨ ਹੱਲਤ ਉਕਦ ਅਲ ਇਲਾਹ ਫੀਕਾ। ਮੇਰੀ ਉਮਤ ਦੇ ਉਹ 72 ਫਿਰਕੇ ਜਿਹੜੇ ਜਹੰਨਮ ਦੇ ਵਿੱਚ ਵੈਸਨ, ਇਹ ਉਹ ਫਿਰਕੇ ਨ ਕਿ ਜਿਨ੍ਹਾਂ ਇਹ ਅਲੀ ਤੇਰੇ ਬਾਰੇ ਜਿਹੜਾ ਅੱਲਾਹ ਦਾ ਅਹਿਦ ਔਰ ਪੈਮਾਨ ਹੈ ਉਹ ਜਿਨ੍ਹਾਂ ਤੋੜਿਆ ਹੋ ਸੀ, ਜਿਨ੍ਹਾਂ ਉਹ ਪੈਮਾਨ ਤਰੋੜ ਦਿੱਤਾ ਹੋ ਸੀ, ਉਸ ਪੈਮਾਨ ਤੋਂ ਦੂਰ ਹੋ ਗਏ ਹੋ ਸਨ, ਅਲੀ ਤੋਂ ਦੂਰ ਹੋ ਗਏ ਹੋ ਸਨ, ਉਹ 72 ਫਿਰਕੇ ਜਹੰਨਮ ਦੇ ਵਿੱਚ ਵੈਸਨ। ਵ ਵਾਹਿਦਤੁਨ ਫਿਲ ਜੰਨਾ। ਫਕਤ ਇੱਕ ਫਿਰਕਾ ਜੰਨਤ ਵਿੱਚ ਵੈਸੀ। ਕਿਹੜਾ ਫਿਰਕਾ? ਵਹੀ ਅੱਲਤੀ ਇਤਖਜ਼ਤ ਮੁਹੱਬਤ ਕਾ ਵਹੁਮ ਸ਼ੀਅਤੋ ਕਾ। ਔਰ ਉਹ ਇੱਕ ਫਿਰਕਾ ਜਿਹੜਾ ਜੰਨਤ ਦੇ ਵਿੱਚ ਵੈਸੀ, ਇਹ ਅਲੀ ਉਹ ਫਿਰਕਾ ਹੈ ਕਿ ਜਿਨ੍ਹਾਂ ਤੇਰੀ ਮੁਹੱਬਤ ਨੂੰ ਲੈ ਲਿਆ ਸੀ, ਜਿਹੜੇ ਤੇਰੇ ਮੁਹਿਬ ਬਣ ਗਏ ਹੋ ਸਨ ਔਰ ਜਿਹੜੇ ਤੇਰੇ ਸ਼ੀਆ ਹੋ ਸਨ। ਇਹ ਹਦੀਸ ਫਕਤ ਸ਼ੀਆ ਦੇ ਹਦੀਸੀ ਮਨਾਬੇ ਦੇ ਵਿੱਚ ਔਰ ਹਦੀਸੀ ਕਿਤਾਬਾਂ ਦੇ ਵਿੱਚ ਨਹੀਂ ਆਈ, ਬਲਕਿ ਬਰਾਦਰਾਂ ਨੇ ਅਹਿਲ ਸੁਨਤ ਦੀ ਕਿਤਾਬ ਸੋਨਾ ਨੇ ਇਬਨੇ ਮਾਜਾ ਦੇ ਵਿੱਚ ਵੀ ਇਹ ਹਦੀਸ ਇਨ੍ਹੀਂ ਅਲਫਾਜ਼ ਦੇ ਨਾਲ ਜ਼ਿਕਰ ਹੋਈ ਹੈ। ਮੁਹੰਮਦ ਫੁਆਦ ਅਬਦੁਲ ਬਾਕੀ ਇਸ ਕਿਤਾਬ ਦੇ ਵਿੱਚ ਤਹਿਕੀਕ ਤਰਕੀਮ ਕੀਤੀ ਹੈ ਔਰ ਆਪਣੇ ਤਾਲੀਕਾਤ ਲਿਖੇ ਇਸ ਸੁਨਨ ਇਬਨੇ ਮਾਜਾ ਦੀ ਜਿਲਦ 2 ਸਫ਼ਾ ਨੰਬਰ 1322 'ਤੇ ਇਹ ਹਦੀਸ ਜ਼ਿਕਰ ਹੋਈ ਹੈ। ਇਸੀ ਤਰ੍ਹਾਂ ਇੱਕ ਹੋਰ ਹਦੀਸ ਪੈਗੰਬਰ ਇਸਲਾਮ ਸੱਲੱਲਾਹੁ ਅਲੈਹਿ ਵਾਲੀ ਵਸੱਲਮ ਦੀ ਕਿ ਆਪਨੇ ਬਹੁਤ ਪਹਿਲੇ ਤੋਂ ਮੁਸਲਮਾਨਾਂ ਦੇ ਤਫਰਕੇ ਔਰ ਮੁਸਲਮਾਨਾਂ ਦੇ ਦੋ ਹਿੱਸਿਆਂ ਦੇ ਵਿੱਚ ਤਕਸੀਮ ਹੋਣ ਦੀ ਪੇਸ਼ਨਗੋਈ ਕੀਤੀ। ਤਵੱਜੋ ਕਰਨਾ, ਇਹ ਹਦੀਸ ਜ਼ਿਆਦਾ ਉਸ ਮਸਲੇ ਨੂੰ ਜ਼ੂਮ ਕਰਕੇ, ਨਜ਼ਦੀਕ ਤੋਂ ਕਰਕੇ ਵਿਖਾਉਂਦੀ ਹੈ। ਲਤਰਕਬੁੰਨਾ ਸੁਨਤਾ ਮਨ ਕਾਨ ਕਬਲਕੁਮ ਹਜ਼ਵਨ ਨਅਲ ਬਿਨਾਲ ਵਲ ਕੁਜ਼ਤ ਬਿਲ ਕੁਜ਼ਾ ਲਾ ਤੁਖਤਿਊਨਾ ਤਰੀਕਹੁਮ ਵਲਾ ਯੁਖਤ ਓ ਸ਼ਿਬਰੁਨ ਬਿਸ਼ਿਬਰਿਨ ਵ ਜ਼ਿਰਾਉਨ ਬਿਜ਼ਿਰਾਇਨ ਵ ਬਾਉਨ ਬਿਬਾਇਨ। ਆਪਨੇ ਫਰਮਾਇਆ ਕਿ ਐ ਮੇਰੀ ਉਮਤ, ਤੁਸਾਂ ਬਿਲਕੁਲ ਉਵਾ ਕੰਮ ਕਰੇ ਸੋ, ਉਵਾ ਕੰਮ ਅੰਜਾਮ ਦੇ ਸੋ, ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਵਾਲੀਆਂ, ਮੇਰੀ ਉਮਤ ਤੋਂ ਪਹਿਲੇ ਵਾਲੀਆਂ ਉਮਤਾਂ ਨੇ ਜਿਸ ਤਰ੍ਹਾਂ ਕੀਤਾ। ਵਜਬ ਬੇਵਜਬ, ਗਿੱਠ ਬਗਿੱਠ, ਕਦਮ ਬਕਦਮ, ਜ਼ੀਨਾ ਬਜ਼ੀਨਾ, ਸੀੜੀ ਬਸੀੜੀ, ਹਰ ਕਦਮ ਤੁਸੀਂ ਉਸੀ ਤਰ੍ਹਾਂ ਰੱਖੋ ਜਿਸ ਤਰ੍ਹਾਂ ਪਹਿਲੀ ਉਮਤਾਂ ਨੇ ਰੱਖਿਆ। ਪਹਿਲੀ ਉਮਤ ਨੇ ਕੀ ਕੀਤਾ? ਆਓ ਕੁਰਾਨ ਖੋਲ ਕੇ ਵੇਖੋ। ਪਹਿਲੀ ਉਮਤਾਂ ਨੇ ਆਪਣੇ ਨਬੀਆਂ ਦੀ ਗੱਲ ਨਹੀਂ ਮੰਨੀ,
پہلی امتاں نے اپنے انبیاء دے دین وچ تحریف کیتی، پہلی امتاں نے اپنے درمیان اختلاف ایجاد کیتا۔ پیغمبر فرما رہے ہیں کہ میری امت، اے میری امت، تساں بھی بالکل پہلے والی امتاں دے نقش قدم تے چل سو، بالکل وہ کام کرے سو جڑا پہلے والی امتاں کیتا۔ تعبیر سنو پیغمبر اسلام دی، حتی ان لو کانا من من قبلکم دخل جحر ذب لدخلتموہ، اگر پہلے آلیاں امتاں حتی گوہ دے سوراخ دے وچ گئیاں، ایک حیوان ہے نا چلدا ہے گوہ جنوں آخدے ہیں پنجابی دے وچ، ایک گوہ کی کریں دیئے، ایک بہت وڈے وڈے سوراخ ہوندے ہیں، خصوصاً پہاڑاں دے وچ زیادہ ہوندی، میدانی علاقے دے وچ بھی ہوندی، اور یہ اس دے وچ گھس جاندی اپنے سوراخ دے وچ۔ بعض لوگ کی کریں دین جڑے نا اہل اور جن تسی آکو جاہل قسم دے لوگ ہوندے، او انہاں دے سوراخاں دے وچ کی کردے، ہاتھ مار دین، گویا انہاں دے سوراخاں دے وچ داخل ہون دی کوشش کریں دین۔ اس حد تک دقیق پیغمبر اسلام فرمایا کہ اگر انہاں اس حد تک بھی ایک کام کیتا، اے میری امت تساں بھی اسی طرح کرے سو، لدخلتمو ہو، تساں بھی گوہ دے سوراخ دے وچ ہاتھ مارے سو۔ پس پیغمبر اسلام نے بہت پہلے تو اس چیز دی پیشن گوئی کر دیتی آئی کہ میری امت دو حصے دے وچ تقسیم ہو ویسی، میری امت میرے دین دے وچ تحریف کرن دی کوشش کرے سی۔ کیوں؟ اس وجہ تو کہ پیغمبر اسلام اس حدیث وچ فرما رہے ہیں کہ جو کم پہلی امت نے کیتا بالکل منہ بے منہ، قدم بہ قدم، اے میری امت تو سبھی ہوا کام کرے سو۔ پس اے احادیث اصن اے پیغام دینیاں اصن مسلماناں نوں کہ اے شیعہ، اے سنی، تو آ انہاں احادیث دے وچ تحقیق کر، اور اچھے انداز دے نال نفرت ایجاد کیتے بغیر، تفرقہ ایجاد کیتے بغیر، بھائی چارے دے انداز دے وچ، تحقیقی انداز دے وچ اور منطقی انداز دے وچ آ ان احادیث دی تحقیق کر، جستجو کر کہ بلاخر کیوں مسلمان دو حصے دے وچ تقسیم ہو گئے۔ آیا پیغمبر اسلام نے اس گل دے بارے اپنی امت نو کوئی نہ دسیا کہ میرے بعد تہاڈا رہبر، تہاڈا ہادی، تہاڈا رہنما کون ہو سی؟ آیا معاذ اللہ پیغمبر اسلام امت نو اپنے حال تے چھوڑ کے چلے گئے؟ اج ہر مسلمان دا فریضہ کہ انہاں روایات دی روشنی دے وچ اوکے کرے، اس مسئلے دی تحقیق کرے، بررسی کرے اور جستجو کرے۔ اے تیان اج دیاں گفتگواں اور اج دے چند نکات جڑے تہاڈی خدمت دے وچ عرض ہوئے، انشاءاللہ اے بحث جاری ہے، بعد والے درساں دے وچ امامت دی دوسری بحث نوں تہاڈی خدمت دے وچ بیان کرساں۔ والسلام علیکم ورحمۃ اللہ وبرکاتہ۔ ربنا یا ربنا یا ربنا یا ربنا واغفر لنا وارحمنا يا ربنا، ربنا يا ربنا يا ربنا واغفر لنا وارحمنا يا ربنا يا ربنا، ربنا يا ربنا يا ربنا واغفر لنا وارحمنا يا ربنا، ربنا يا ربنا يا ربنا.